ਅੰਮ੍ਰਿਤਸਰ ਮਤਲਬ ਕਿ ਓਕੇ ਰਿਪੋਰਟ ਹੁੰਦਾ ਜਦੋਂ ਲੋਹੜੀ ਹੁੰਦੀ ਹੈ। ਅੰਮ੍ਰਿਤਸਰ ਦੀ ਲੋਹੜੀ ਤੇ ਇੱਕ ਇਤਿਹਾਸ ਜਿਹੜੀ ਕਿ ਕਿਤੇ ਵੀ ਇਹੋ ਜਿਹੀ ਲੋਹੜੀ ਨਹੀਂ ਮਨਾਈ ਜਾਂਦੀ। ਅੰਮ੍ਰਿਤਸਰ ਦੀ ਲੋਹੜੀ ਆ ਗੁੱਡੀਆਂ ਵਾਸਤੇ ਫੇਮਸ ਆ ਜ਼ਿਆਦਾ ਭਾਜੀ। ਆਪਾਂ ਨਾ ਭਾਈ ਜਿੱਦਾਂ ਲੋਹੜੀ ਆਣੀ ਆ ਮਹੀਨੇ ਪਹਿਲਾਂ ਹੀ ਪੈਸੇ ਜੋੜਨੇ ਸ਼ੁਰੂ ਕਰ ਦੇਣੇ, ਆਪਣੇ ਸਾਈਡ ਤੇ ਰੱਖਣੇ। 1000 ਹੋ ਗਿਆ, 2000 ਹੋ ਗਿਆ। ਹੁਣ ਜਿੱਦਾਂ ਵੱਧਦੇ ਜਾਂਦੇ ਆ ਹੌਲੀ ਹੌਲੀ, ਜਿੱਦਾਂ ਸਾਲ ਵਧੀ ਜਾਂਦੇ ਉੱਦਾਂ ਪੈਸੇ ਵੀ ਵਧੀ ਜਾਂਦੇ ਆ। ਆਂਦੀ ਸੀ ਲੋਹੜੀ, ਉਦੋਂ ਯੁੱਗ ਸੀਗਾ ਸਸਤਾ ਤੇ 1 ਰੁਪਏ ਦੀਆਂ 2 ਪਤੰਗਾਂ ਲੈਣੀਆਂ ਜਾਂ 2 ਰੁਪਏ ਦੀਆਂ 3 ਲੈਣੀਆਂ, ਉਹਦੇ 'ਚ ਹੀ ਖੁਸ਼ ਹੋਏ ਨੇ। ਸਾਨੂੰ ਪੂਰਾ ਸਾਲ ਸੇਵ ਕਰਨਾ ਪੈਂਦਾ ਹੈ ਕਿ ਇੰਨੀਆਂ ਗੁੱਡੀਆਂ ਲੈਣੀਆਂ, ਤੋਂ ਵੱਧ ਸਾਡੇ ਬਜਟ ਓਵਰ ਹੋ ਜਾਂਦਾ। ਅੱਜ ਕੱਲ੍ਹ ਬਜਟ ਬੱਚਿਆਂ ਦਾ ਕੋਈ ਬਜਟ ਨਹੀਂ ਹੈ, ਨੋ ਲਿਮਿਟ। ਇੱਥੇ ਸ਼ੌਂਕ ਹੋਣਾ ਇਸ ਟਾਈਮ ਬੱਚਿਆਂ ਨੂੰ ਇੰਨਾ ਗਿਆ ਕਿ ਉਹ ਖਰਚਣ ਲੱਗੇ ਪੈਸੇ ਸੋਚਦੇ ਨਹੀਂ। ਸਾਰਾ ਸਾਲ ਅੰਮ੍ਰਿਤਸਰ 'ਚ ਮੈਨੂਫੈਕਚਰਿੰਗ ਵੀ ਹੁੰਦੀ ਹੈ ਤੇ ਸਾਡੇ ਅੰਮ੍ਰਿਤਸਰ ਤੇ ਸਾਰੇ ਸਾਲ ਹੀ ਗੁੱਡੀਆਂ ਉੜਦੀਆਂ। ਲੋਹੜੀ ਤੇ ਕੀ ਹੈ, ਬਿਲਕੁਲ ਹੀ ਵੱਖਰੀ ਵੈਰਾਈਟੀਆਂ ਆਉਂਦੀਆਂ ਜੋ ਪੂਰੇ ਸਾਲ ਤੁਹਾਨੂੰ ਵੇਖਣ ਨੂੰ ਨਹੀਂ ਮਿਲਣੀਆਂ। ਭਾਜੀ ਤੁਸੀਂ ਇਹ ਲਾ ਲਓ, ਸਾਡੇ ਇੱਥੇ ਲੋਕਾਂ ਦੀ ਇਹ ਡਿਮਾਂਡ ਆਉਂਦੀ ਹੈ 2 ਰੰਗੀ ਹੋ ਗਈ, 3 ਰੰਗੀ ਹੋ ਗਈ। ਕੈਨੇਡਾ ਦਾ ਝੰਡਾ ਮੰਗਦਾ, ਕੋਈ ਅਮਰੀਕਾ ਦਾ ਝੰਡਾ ਮੰਗਦਾ, ਕੋਈ ਪੰਜਾਬੀ ਗਾਣੇ ਲਿਖਵਾ ਲੈਂਦਾ ਉੱਥੇ, ਕੋਈ ਕੁਛ ਲਿਖਵਾ ਲੈਂਦਾ। ਆ ਹੁੰਦਾ 6 ਫੁੱਟ ਦਾ ਜੀ, ਇਹ 'ਚ ਵੱਖਰੀ ਵੱਖਰੀ ਵੈਰਾਈਟੀ। ਇਹਦੇ ਵਿੱਚ ਇਸ ਤੋਂ ਬਾਅਦ ਮੇਰੇ ਕੋਲ 12 ਫੁੱਟ 24 ਫੁੱਟ। ਟ੍ਰੈਂਡ 'ਚ ਵੀ ਕਾਫੀ ਫਰਕ ਆ ਗਿਆ, ਕੋਈ ਹਰ ਵੇਲੇ ਟ੍ਰੈਂਡ ਚੇਂਜ ਹੁੰਦਾ। ਪਹਿਲਾਂ ਹੁਣ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਜੋ ਫੇਮਸ ਹੋ ਗਏ, ਸਾਰੇ ਡਿਮਾਂਡ ਇਹ ਹੋ ਗਈ ਸਿੱਧੂ ਮੂਸੇਵਾਲਾ ਚਾਹੀਦਾ। ਕੋਈ ਪੇਂਟ ਵਾਲਾ ਮੰਗਦਾ ਹੈ, ਕੋਈ ਕਟਿੰਗ ਵਾਲਾ ਮੰਗਦਾ ਹੈ, ਵੱਖੋ ਵੱਖਰੀ ਮੈਨੂਫੈਕਚਰਿੰਗ ਕਰੀਦੀ। ਫਿਰ 2-2 ਮਹੀਨੇ ਪਹਿਲੇ, 2-3 ਮਹੀਨੇ ਪਹਿਲੇ ਹੀ ਲੋਕੀ ਆਰਡਰ ਦੇ ਛੱਡਦੇ ਆ। ਜੇ ਲੁਧਿਆਣੇ ਜਾਓਗੇ, ਜਲੰਧਰ ਜਾਓਗੇ, ਪਟਿਆਲੇ ਜਾਓਗੇ, ਸਭ ਇੱਥੋਂ ਹੀ ਬਣ ਜਾਂਦੀ ਆ ਭਾਜੀ। ਹੁਣ ਤੇ ਚਾਹ ਰਹੇ ਨਹੀਂ ਉਹ ਜੋ ਪਹਿਲੇ ਚਾਹ ਸੀ ਨਾ, ਹੁਣ ਤਾਂ ਚਾਹ ਹੀ ਨਹੀਂ ਰਹੇ। ਨਹੀਂ ਤਾਂ ਤੁਸੀਂ ਯਕੀਨ ਕਰਨਾ, ਅਸੀਂ ਸਵੇਰੇ ਤੜਕੇ 4 ਵਜੇ ਉੱਠ ਕੇ ਨਾ ਡੋਰਾਂ ਲਵਾਉਣ ਜਾਂਦੇ ਹੁੰਦੇ ਹਾਂ ਕਿ ਆਪਾਂ ਡੋਰ ਲਵਾਉਣੀ ਹੈ ਜੀ, ਵਧੀਆ ਤੋਂ ਵਧੀਆ, ਗੈਂਡੇ ਦੀ ਲਵਾਉਣੀ, ਪੈਂਡੇ ਦੀ ਲਵਾਉਣੀ ਹੈ। ਭਾਈ ਧਾਗਾ ਤਾਂ ਧਾਗਾ ਹੀ ਹੁੰਦਾ ਹੈ। ਧਾਗੇ ਵਾਲੀ ਡੋਰ ਅਸੀਂ ਆਪਣੇ ਹੱਥਾਂ ਦੇ ਨਾਲ ਹੀ ਬਣਾਉਂਦੇ ਹਾਂ। ਸ਼ੀਸ਼ੇ ਨੂੰ ਬਿਲਕੁਲ ਪੀਸ ਕੇ, ਜਿਵੇਂ ਆਟਾ ਹੁੰਦਾ ਹੈ, ਜੋ ਮਸਾਲਾ ਹੁੰਦਾ ਹੈ, ਜੋ ਕਲਰ ਹੁੰਦਾ ਹੈ, ਕਾਲਾ, ਪੀਲਾ, ਲਾਲ, ਹਰਾ, ਬਿਲਕੁਲ ਚੂਰਾ ਬਣਾ ਕੇ ਫਿਰ ਅਸੀਂ ਡੋਰ ਲਗਾਈ ਦੀ ਹੈ। ਫਿਰ ਉਹਨੂੰ ਹੱਥ ਦੇ ਨਾਲ ਘਿਸਨੇ ਆ। ਪਿੰਨਾ ਵੀ ਬਣਾਉਂਦੇ ਆ ਅਸੀਂ, ਚਰਖੇ ਵੀ ਬਣਾਉਂਦੇ ਆ। ਐਸੀ ਡੋਰ ਜੋ ਅਸੀਂ ਬਣਾਉਂਦੇ ਆ ਨਾ, ਤੁਹਾਨੂੰ ਕਿਤੇ ਨਹੀਂ ਮਿਲੇਗੀ। ਅਰੇ ਭਾਜੀ ਮੂੰਗਲੀਆਂ, ਰੋੜੀਆਂ, ਗੱਚਕਾਂ, ਗੁੜ, ਫੁੱਲੇ, ਇਹਨਾਂ ਦਾ ਬਾਜ਼ਾਰ ਭਰਿਆ ਹੋਇਆ, ਕਿਉਂਕਿ ਇਹਦੇ ਨਾਲ ਹੀ ਪੂਜਾ ਹੋਣੀ ਹੈ। ਇਹੀ ਬਾਅਦ 'ਚ ਲੋਕਾਂ ਨੇ ਵੰਡਣਾ, ਖਾਣਾ ਹੈ, ਤੇ ਫਿਰ ਇਹਦੇ ਨਾਲ ਤੇ ਪੂਰਾ ਬਾਜ਼ਾਰ ਲੁੱਦਿਆ ਹੀ ਹੁੰਦਾ। ਵੇਖੋ ਲੋਹੜੀ ਤੇ ਸਪੈਸ਼ਲ ਭੁੱਗਾ ਹੋ ਗਿਆ ਜਾਂ ਖਜੂਰਾਂ ਬਣਦੀਆਂ ਹੀ ਸਪੈਸ਼ਲ ਲੋਹੜੀ ਤੇ ਆ। ਤੇ ਗਰਮ ਜੇ ਸਵਾਦ ਲੱਗਦੀ ਹੈ, ਠੰਡੀ ਉਸ ਤੋਂ ਜ਼ਿਆਦਾ ਸਵਾਦ ਲੱਗਦੀ ਹੈ। ਤਾਵੀ ਗਿਆ ਇੱਧਰ ਲੱਗੀ ਹੋਈ ਸਾਹਮਣੇ, ਇਹ 200 ਰੁਪਏ ਦਰਜਨ ਦੀ। ਛੋਟੀ ਹੁੰਦੀ ਹੈ ਉਹਨੂੰ ਗੁੱਡੀ ਕਹਿੰਦੇ ਆ। ਗੁੱਡਾ ਮਤਲਬ ਬਹੁਤ ਵੱਡਾ, 1 ਤਵਾ, 2 ਤਵਾ, 3 ਤਵਾ, 4 ਤਵਾ, 5 ਤਵਾ, 6 ਤਵਾ ਤੱਕ ਜਾਂਦੇ ਨੇ। ਉਹ ਐਡੀ ਵੱਡੀ ਗੁੱਡੀ ਹੁੰਦੀ ਹੈ, ਉਹਦੇ ਪਿੱਛੇ ਅਗਰ ਤੁਸੀਂ ਖੜੇ ਹੋ ਜਾਓਗੇ ਤੁਸੀਂ ਨਜ਼ਰ ਹੀ ਨਹੀਂ ਆ ਸਕਦੇ। ਹੁਣ ਤੁਸੀਂ ਜਾਓਗੇ ਬਾਹਰ ਵੇਖੋਗੇ ਤੇ ਕੋਈ ਛੋਟੀ ਦੁਕਾਨ ਹੋਵੇ ਭਾਵੇਂ ਵੱਡੀ ਦੁਕਾਨ ਹੋਵੇ, ਹਰ ਦੂਜੀ ਦੁਕਾਨ ਤੇ ਗੁੱਡੀਆਂ ਲੱਗੀਆਂ ਤੁਹਾਨੂੰ ਮਿਲਣੀਆਂ। ਗੁੱਡੀਆਂ ਤੇ ਵਿਕਣੀਆਂ ਲੋਹੜੀ ਤੇ, ਭਾਵੇਂ ਉਹਦਾ ਕੰਮ ਹੈ ਕਿ ਨਹੀਂ ਹੈ, ਸਾਰਿਆਂ ਨੇ ਇਹੀ ਕਰਨਾ। ਸਾਰਿਆਂ ਨੇ ਗੁੱਡੀਆਂ ਵੇਚਣੀਆਂ। ਭਈ ਇਹ ਸਾਰੇ ਗੁੱਡੇ ਗਏ ਆਪਣੇ 6-6 ਫੁੱਟ ਦੇ, ਮਤਲਬ ਸਾਰੇ ਵੀਰ ਭਰਾ ਕੱਲ ਇਕੱਠੇ ਹੋਣਗੇ। ਸ਼ੌਂਕ ਹੈਗਾ ਪੂਰਾ ਸਾਰਿਆਂ ਨੂੰ, ਐਡਾਵਾਂਗੇ ਕੱਲ। ਵੇਖੋ ਪ੍ਰਮਾਤਮਾ ਕਰੇ ਹਵਾ ਚੱਲੇ ਬਸ। ਬਹੁਤ ਚਾਅ ਲੋਹੜੀ ਦਾ, ਤੇ ਬਹੁਤ ਚਾਅ ਹੈਗਾ ਇੱਥੇ ਆਪਣੇ ਅੰਮ੍ਰਿਤਸਰ ਜ਼ਿਆਦਾ ਹੈ, ਕਿਉਂਕਿ ਆਸਮਾਨ ਤੇ ਜੇ ਹਵਾ ਚੱਲ ਗਈ ਲੋਹੜੀ ਵਾਲੇ ਦਿਨ ਤੇ ਗੁੱਡੀਆਂ ਹੋਣੀਆਂ ਆਸਮਾਨ 'ਚ। ਆਪਾਂ ਨਾ ਜੀ ਕੋਠੇ ਤੇ ਹੀ ਮੰਜਾ ਢਾ ਕੇ ਸੋ ਜਾਣਾ। ਇਹੀ ਕੋਈ 4 ਵਜੇ ਨੂੰ ਉੱਠਣਾ, ਇਹ ਡੈਕ ਡੁੱਕ ਸੈੱਟ ਕਰਨੇ ਆਪਣੇ ਨਾਲੇ ਕੋਠੇ ਤੇ। ਸਾਡੇ ਇੱਥੇ ਹਿਸਾਬ ਲਾ ਲਓ ਕਿ 4 ਵਜੇ ਕੁੜੀ ਹੋਵੇ, 10-20 ਗੁੱਡੇ ਉੱਡਣ ਹੀ ਲੱਗ ਪੈਂਦੇ ਆ। ਜਦੋਂ ਮਾੜਾ ਜਿਹਾ ਚਾਨਣ ਚੜ ਗਿਆ ਨਾ,
ਗੁੱਡੀ ਤੁਹਾਡੀ ਉਤਨੀ ਨਾਲੇ ਹੀ ਬੋ ਡੋਰਾ ਹੀ ਪਈ ਜਾਣੀਆਂ ਇਹ। ਕੁਝ ਆਂਦਾ ਰਿਹਾ ਮੈਨੂੰ ਲੱਗਣ ਡਿਆ। ਸਵੇਰ ਦੀਆਂ ਗਲੀਆਂ ਵਿੱਚ ਸ਼ੋਰ ਮਚਿਆ, ਛੱਤਾਂ ਉੱਤੇ ਮੁੰਡੇ ਮਾਜਾ ਸਜਿਆ। ਪਹਿਲਾਂ ਪਾਠ ਪੂਟ ਲਾ ਲਈਦਾ ਮਾੜਾ ਮੋਟਾ ਕੀ, ਬਾਇਓ ਆਪਣੇ ਹੱਥ ਨਾਲ ਨਾ ਪਾਟੇ ਜਾਣ, ਰੱਬ ਦੀ ਕਿਰਪਾ ਨਾਲ। ਵੱਡਾ ਹੋਵੇ, ਬੁੱਢਾ ਹੋਵੇ, ਬਜ਼ੁਰਗ, ਜਵਾਨ, ਜਿਹੜਾ ਵੀ, ਸਾਰੇ ਨੂੰ ਸੇਮ ਤਰੀਕੇ ਦਾ ਹੀ ਚਾਅ ਹੈ। ਸਵੇਰੇ ਆਪਣਾ ਦਿਨ ਜਿਹੜਾ ਸ਼ੁਰੂ ਕਰਦੇ ਆ ਨਾ, ਦਰਬਾਰ ਸਾਹਿਬ ਮੱਥਾ ਟੇਕ ਕੇ ਕਰੀਦਾ। ਬਥੇਰੇ ਲੋਕੀ ਜਿਹੜੇ ਬਾਹਰੋਂ ਆਏ ਆ, ਜਿਹੜੇ ਇੱਥੇ ਰਹਿੰਦੇ ਆ, ਉਹ ਵੀ ਆਪਣਾ ਦਿਨ ਸ਼ੁਰੂ ਕਰਦੇ ਆ ਲੋਹੜੀ ਵਾਲੇ ਦਿਨ ਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਕਰਦੇ ਆ। ਨਿੱਕੇ ਨਿੱਕੇ ਜਿਹੇ ਬੱਚੇ ਹੁੰਦੇ ਆ, ਆਪਣੀ ਮਾਵਾਂ ਨਾਲ ਆਉਂਦੇ ਆ ਦਰਬਾਰ ਸਾਹਿਬ, ਹੱਥਾਂ ਵਿੱਚ ਇਹਨਾਂ ਨੇ ਗੁੱਡੀਆਂ ਫੜੀਆਂ ਹੁੰਦੀਆਂ, ਛੱਡਦੇ ਨਹੀਂ, ਐਡਾ ਇਹਨਾਂ ਨੂੰ ਲਗਾਵ ਹੁੰਦਾ ਜਿਵੇਂ ਪਤਾ ਨਹੀਂ ਕਿੱਥੇ ਉੱਡ ਹੀ ਨਾ ਜਾਵੇ ਗੁੱਡੀ ਮੇਰੀ। ਗੁੱਡੀ ਉਡਾਉਣ ਦਾ ਸ਼ੌਂਕ ਤਾਂ ਇਸ ਤਰ੍ਹਾਂ ਹੈਗਾ ਜੀ, ਇਹ ਤੇ ਸਾਡੇ ਪੁਰਖਾਂ ਤੋਂ ਮਿਲਿਆ, ਪੁਰਖਾਂ ਤੋਂ ਮਿਲਿਆ, ਉਹ ਜਿਹੜਾ ਕੰਟੀਨਿਊਸਲੀ ਚੱਲਿਆ ਆ ਰਿਹਾ। ਬਜ਼ੁਰਗ ਜਿਹੜੇ ਨੇ ਪੁਰਾਣੇ ਹੈਗੇ ਨੇ ਉਹ ਵੀ ਉਡਾਉਂਦੇ ਨੇ, ਤੇ ਕੁੜੀਆਂ ਮੁੰਡੇ ਵੀ ਉਡਾ ਕੇ ਇਕੱਠੇ ਇੰਜੋਏ ਕਰਦੇ ਨੇ। ਪਹਿਲਾਂ ਫੋਨ ਨਹੀਂ ਹੁੰਦੇ ਸੀ, ਹੁਣ ਸਾਰਿਆਂ ਕੋਲ ਫੋਨ ਆ, ਕਿਸੇ ਕੋ ਆਈਫੋਨ ਆ, ਨਾਲ ਉਹਨਾਂ ਨੇ ਉਹ ਫਲਿੱਪ ਵਾਲਾ ਵੀ ਰੱਖਿਆ, ਸੈਮਸੰਗ ਵਾਲਾ। ਗੁੱਡੀਆਂ ਉੱਤੇ ਤੱਕ ਉੱਡਦੀਆਂ, ਬਹੁਤ ਦੂਰ ਦੂਰ ਤੱਕ ਉੱਡਦੀਆਂ, ਤੇ ਪੇਚੇ ਲੱਗਦੇ ਆ, ਇੰਨਾ ਰੋਲਾ ਪੈਂਦਾ। ਫਿਰ ਆਪਾਂ ਬਣਾਈ ਦੀ ਆ ਸਨੈਪ ਉੱਥੇ, ਕਿਉਂਕਿ ਬਣਾ ਕੇ ਦਿਖਾਣੀ ਵੀ ਤੇ ਅਗਲੇ ਨੂੰ, ਲੈ ਤੇਰੀ ਗੁੱਡੀ ਵੱਡੀ ਆ, ਤੇਰੀ ਗੁੱਡੀ ਥੱਲੇ ਲਾਈ ਆ, ਫਿਰ ਖਿੱਚੀ ਦੀ ਆ, ਉਹਦੀ ਵੀ ਪੂਰੀ ਸਨੈਪ ਬਣਾਈ ਦੀ ਆ, ਪੂਰੀ ਮੂਵੀ ਇਹ ਬਣਾ ਛੱਡਦੇ ਮੁੰਡੇ। ਜਿਹੜਾ ਪੇਚਾ ਗਾਣਾ ਅਸਲੀ ਮਜ਼ਾ ਜਿਹੜਾ ਹੈਗਾ ਉਹ ਪਤੰਗ ਦਾ ਹੀਗਾ। ਦੇਖੋ ਕਿੰਨੀ ਜ਼ੋਰ ਚ ਪਤੰਗ ਹੈਗੀ ਆ, ਇਹ ਖੈਂਦੇ ਖੁੰਦੇ ਦਾ ਭਾਈ ਕੋਈ ਫਾਇਦਾ ਨਹੀਂਗਾ। ਗੁੱਡੀ ਮਤਲਬ ਕਿ ਤੁਸੀਂ ਢਾਈ ਨਾ ਇਹ ਪੇਚਾ ਲਾਤਾ ਇਹ ਤੁਸੀਂ ਜਿੰਨੀ ਤੇਜ਼ ਖਿੱਚ ਸਕਦੇ ਆ ਤੂੜੀ ਤੇਜ਼, ਫਿਰ ਅਗਲੇ ਦਾ ਗੁੱਡਾ ਵੱਢਿਆ ਜਾਣਾ ਮਿੰਟੋ ਮਿੰਟੀ, ਭਾਵੇਂ ਅੱਗੇ 10 ਗੁੱਡੇ ਹੋਣ, ਜਿੰਨੀ ਤੇਜ਼ ਖਿੱਚੋਗੇ 10 ਦੇ 10 ਹੀ ਵੱਢੇ ਜਾਣੇਗਾ। ਰਲ ਕੇ ਆਵਾਜ਼ ਦੇ ਕੇ ਡਾਈਦਾ ਸੀ, ਹਾਂ ਵੀ ਤੂੰ ਡਾਈ ਆ ਮੈਂ ਵੀ ਡਾਊਂਗਾ, ਪੇਚਾ ਲਾਵਾਂਗੇ ਬਰਾਬਰ। ਮਤਲਬ ਕਿ ਗੱਟੂ ਢਿੱਲਾ ਛੱਡ ਕੇ ਨਾ ਤੁਮਕੇ ਮਾਰੀ ਜਾਣੇ ਆ, ਜਿੱਥੇ ਤੁਹਾਡੇ ਤੁਣਕੇ ਰੋਗੇ ਉੱਥੇ ਤੁਹਾਡੀ ਗੁੱਡੀ ਗਈ ਜੇ। ਮੈਂ ਗੁੱਡੀਆਂ ਲੁੱਟਣ ਦਾ ਸ਼ੌਕੀਨ ਹਾਂ, ਮੇਰੇ ਹੱਥ ਡਰਾਈ ਆਪਣੀ ਗੁੱਡੀ ਮੈਂ ਲੁੱਟਦਾ ਨਾ ਐ ਹੀ ਮੋਂਟੀ ਚੋਂ ਡਿੱਗ ਗਿਆ, ਤੇ ਉਹ ਮੇਰੀ ਪੈਰ ਦੀ ਇੱਕ ਉਂਗਲ ਟੁੱਟ ਗਈ। ਕਦੀ ਸਿਰ ਪਾਟਾ, ਕਦੀ ਲੱਤ ਟੁੱਟੀ ਆ, ਇਹ ਟੈਨਸ਼ਨ ਨਹੀਂ ਲਈਦੀ, ਡਿੱਗ ਪਈਦਾ ਕੋਠਿਓਂ। ਗੁੱਡੀ ਫੜਦੇ ਫੜਦੇ ਬਨੇਰਾ ਖਤਮ ਹੋ ਜਾਣਾ, ਜਦੋਂ ਗੁੱਡੀ ਫੜ ਲੈਣੀ ਆ ਭੁੰਜੇ ਪਏ ਹੋਣਾ। ਕਦੀ ਲੱਤ ਟੁੱਟ ਗਈ, ਕਦੀ ਬਾਂਹ ਟੁੱਟ ਗਈ, ਘਰਦਿਆਂ ਨੇ ਗਾਲਾਂ ਵੱਖਰੀਆਂ। ਗੁੱਡੀ ਨਹੀਂ ਲਿਖਣ ਛੱਡੀ ਭਾਈ ਮੈਂ, ਗੁੱਡੀ ਮੈਂ ਲੁੱਟ ਕੇ ਛੱਡੀ ਭਾਵੇਂ ਉਂਗਲ ਟੁੱਟ ਗਈ। ਬੰਦੇ ਨੇ ਮਹਾ ਉਹ ਗੁੱਡੀ ਵਧਾਈ ਹੁੰਦੀ ਐ, ਹੱਥ ਆ ਕੇ ਲਾਗੋ ਫੇਰ ਜਾਂਦੇ, ਫਿਰ ਕੀ ਫਾਇਦਾ ਇਹ। ਓਏ ਛੱਡ ਦੇ ਓਏ, ਸਮਝਾਓ ਯਾਰ, ਦੁਕਾਨਦਾਰੀ ਕਰਕੇ ਤੁਹਾਡੇ ਬਚਾਅ ਕਰਤਾ ਯਾਰ। ਕੀ ਮੈਂ ਮੰਨ ਲਓ ਕਿ ਇੰਨਾ ਵੱਡਾ ਗੁੱਡਾ ਡਾਤਾ ਨਾ, ਕਿਸੇ ਨੇ ਛੋਟੇ ਗੁੱਡੇ ਨੇ ਵੱਢਤੀ, ਕਲੇਸ਼ ਹੋ ਗਿਆ। ਵੀ ਛੱਡੀ ਦਿਆ ਤੈਨੂੰ ਉਧਰ ਮੈਂ 100 ਵਾਲਾ ਲਾਇਆ, ਤੂੰ 5 ਰੁਪਏ ਲਈ ਗੁੱਡੀ ਵੱਢਤੀ, ਕਲੇਸ਼ ਹੋ ਗਿਆ। ਇੱਕ ਦੂਜੇ ਵੱਲ ਦੇਖ ਕੇ 50 ਰੁਪਏ ਦੀ ਗੁੱਡੀ ਲਈ ਤੇ ਮੈਂ 150 ਦੀ ਗੁੱਡੀ ਲੈ ਕੇ ਉਡਾਣੀ ਹੈ, ਕਿ ਮੈਨੂੰ ਪਤਾ ਲੱਗਿਆ ਮੇਰੇ ਕੋਠੇ ਤੋਂ ਇਹ ਬੜੀ ਵਧੀਆ ਗੁੱਡੀ ਉੱਡੀ। ਵੱਡੇ ਗੁੱਡੇ ਨੂੰ ਛੱਜ ਵੀ ਕਹਿ ਦਿੰਦੇ ਆ। ਉਡਾਉਣ ਵਾਸਤੇ ਵੀ ਸਾਨੂੰ 3-3 4-4 ਡੋਰਾਂ ਲਗਾਉਣੀਆਂ ਪੈਂਦੀਆਂ, ਜਿਹਦੇ ਨਾਲ ਮਜ਼ਾ ਬਹੁਤ ਆਉਂਦਾ। ਉਹ ਭਾਰਾ ਬਹੁਤ ਹੁੰਦਾ, ਲੋਕੀ ਦੇਖਦੇ ਨੇ, ਸਪੈਸ਼ਲੀ ਆਪਣੀਆਂ ਗੁੱਡੀਆਂ ਭੁੱਲ ਜਾਂਦੇ ਨੇ, ਦੂਜੇ ਨੂੰ ਦੇਖਣ ਲੱਗ ਪੈਂਦੇ ਨੇ, ਐਡਾ ਵੱਡਾ ਗੁੱਡਾ ਕਿੰਨੇ ਉਡਾਇਆ। ਉਹਨਾਂ ਦਾ ਵੱਡਿਆ ਕਿ ਮਾਮਾ ਪਤਾ ਹੀ ਨਹੀਂ ਤੁਹਾਨੂੰ। ਬਾਹਰ ਕੱਚੀ ਕੀ ਕਹਿੰਦਾ ਕਿਆ ਵੱਡਿਆ ਗਿਆ ਯਾਰ। ਗੁੱਡੀ ਫੜੋ, ਕੈਮਰਾ ਛੱਡੋ, ਗੁੱਡੀ ਫੜੋ। ਇਹ ਕੀ ਡੋਰ ਹੈ? ਓਏ ਜਾਨੂ ਸੁਣੋ ਮਾਸ਼ਾਅੱਲਾ ਜਾਨੂ ਓਏ।
ਇਹ ਚਾਈਨਾ ਡੋਰ ਦਾ ਗੰਦ ਖਤਮ ਹੋ ਜੇ ਉਹ ਜ਼ਿਆਦਾ ਵਧੀਆ। ਸੇਫ ਰਹੋ ਬਸ। ਇੱਕ ਗੁੱਡੀ ਦੇ ਚੱਕਰ ਦੇ ਵਿੱਚ ਆਪਣੀ ਇੰਨੀ ਕੀਮਤੀ ਜਾਨ ਨਾ ਗਵਾ ਲਓ, ਕਿਉਂਕਿ ਬੜੇ ਹਾਦਸੇ ਹੁੰਦੇ ਵੇਖੇ। ਭਾਜੀ ਤੁਸੀਂ ਚੈੱਕ ਕਰਿਓ, ਲੋਹੜੀ ਤੋਂ ਬਾਅਦ ਤੁਹਾਨੂੰ 2-3 ਇਨਸੀਡੈਂਟ ਦੱਸੀ ਪੈਣਗੇ ਜਿਨ੍ਹਾਂ 'ਚ ਬੰਦੇ ਦੀ ਮ੍ਰਿਤੂ ਹੋਈ ਹੋਊਗੀ, ਮਰਿਆ ਹੋਊਗਾ। ਲੋਕੀ ਇਸਤੇਮਾਲ ਕਰਦੇ ਸੀ ਮੱਛੀਆਂ ਫੜਨ ਲਈ, ਪਰ ਉਹਨਾਂ ਪਤੰਗਾਂ ਉਡਾਉਣ ਲਈ ਯੂਜ਼ ਕਰਦੇ ਆ। ਬਲੇਡ ਵਾਂਗੂ ਚੀਰ ਦਿੰਦਾ, ਮੱਥੇ ਤੇ ਲੱਗ ਜੇ, ਗਲੇ ਤੇ ਲੱਗ ਜੇ। ਜਿੱਦਾਂ ਕੋਈ ਬਾਈਕ ਤੇ ਜਾ ਰਿਹਾ, ਉਹਨੂੰ ਨਜ਼ਰ ਨਹੀਂ ਆਈ, ਡੋਰ ਸਾਹਮਣੇ ਆ ਗਈ ਹੈ, ਐਟ ਦੀ ਸਪੌਟ ਉੱਥੇ ਡੈਥ ਹੋ ਜਾਂਦੀ ਹੈ। ਅਸੀਂ ਦੇਖਿਆ ਗਿਆ ਹੈ। ਚਾਈਨਾ ਡੋਰ ਜਿਹੜੀ ਉਹਨੂੰ ਬਿਲਕੁਲ ਬੈਨ ਕਰ ਦਿੱਤਾ ਜਾਣਾ ਚਾਹੀਦਾ ਹੈ। ਔਰ ਕਈ ਪੰਛੀ ਮਰ ਜਾਂਦੇ ਨੇ, ਗਾਵਾਂ ਮੱਝਾਂ ਇਹ ਡੋਰ ਨੂੰ ਖਾ ਲੈਂਦੀਆਂ, ਜਿਸ ਨਾਲ ਉਹਨਾਂ ਦੀ ਮ੍ਰਿਤੂ ਹੋ ਜਾਂਦੀ ਹੈ। ਐਡਾ ਮਸਤੀ ਮਜ਼ੇ ਕਰ ਰਹੇ ਹੁੰਦੇ ਆ, ਐਂਡ 'ਚ ਇਹੋ ਜਿਹੀ ਕੋਈ ਖਬਰ ਆ ਜਾਂਦੀ ਹੈ ਤੇ ਬੜਾ ਹੀ ਮਾੜਾ ਲੱਗਦਾ ਦਿਲ ਨੂੰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁੱਡੀਆਂ ਉੱਡਣਗੀਆਂ ਤੇ ਉਸ ਤੋਂ ਬਾਅਦ ਸ਼ਾਮੀ ਜਦੋਂ ਭੁੱਗਾ ਵਾਲਣਾ ਉਦੋਂ ਡੀਜੇ ਲੱਗੇਗਾ। ਲੋਹੜੀ ਦਾ ਫੁੱਲ ਇੰਜੋਏ ਕਰਦੇ ਨੇ। ਭੁੱਗੇ ਦਾ ਮਤਲਬ ਹੁੰਦਾ ਕਿ ਉਹ ਨਾ ਸਾਰੀ ਲੱਕੜੀ, ਪੁਰਾਣੀ ਲੱਕੜੀ ਇਕੱਠੀ ਕਰਕੇ ਉਹਦੇ 'ਚ ਗੋਹੇ ਵਗੈਰਾ ਲਗਾ ਕੇ ਪੂਜਾ ਕਰਦੇ ਨੇ ਸਪੈਸ਼ਲੀ। ਜਿੱਦਾਂ ਹੁਣ ਆਪਣਾ ਭੁੱਗਾ ਬਾਲਿਆ, ਭੁੱਗੇ ਦੇ ਨਾਲ ਨਾਲ ਫਿਰ ਉਹਨਾਂ ਨੇ ਗਾਣੇ ਵੀ ਗਾਣੇ ਨੇ, ਆਪਣੇ ਲੋਹੜੀ ਦੇ ਗਾਣੇ ਜਿਹੜੇ ਚੱਲਦੇ ਨੇ।